ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ। ਵਿਚਾਰ ਵਟਾਂਦਰਾ ਅਸੀਂ ਬਦਸਤੂਰ ਜਾਰੀ ਰੱਖਿਆ ਹੋਇਆ। ਸਵਾਲ ਇੱਥੇ ਇੱਕ ਬੜਾ ਅਹਿਮ ਇੱਥੇ ਇਹ ਬਣਦਾ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਪਿਛਲੇ 5-6 ਮਹੀਨਿਆਂ ਤੋਂ ਆਪਣੀ ਇਨਵੈਸਟੀਗੇਸ਼ਨ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਪੂਰੀ ਰਿਪੋਰਟ ਸੌਂਪਦੇ ਹਨ ਕਿ ਇਹ ਲਓ ਜੀ ਮੈਂ ਜਾਂਚ ਕਰ ਲਈ ਹੈ, ਇਹ ਜਾਂਚ ਤੁਹਾਡੇ ਕੋਲ। ਕੈਪਟਨ ਅਮਰਿੰਦਰ ਸਿੰਘ ਉਹਨੂੰ ਆਪਣੇ ਕੋਲ ਰੱਖਦੇ ਹਨ। ਆਵਾਜ਼ ਆਉਂਦੀ ਹੈ ਬਾਹਰ ਤੋਂ ਲੋਕਾਂ ਦੀ ਕਿ ਤੁਸੀਂ ਇਹਨੂੰ ਜਨਤਕ ਕਿਉਂ ਨਹੀਂ ਕਰ ਰਹੇ, ਜਨਤਕ ਹੋਣ ਤੋਂ ਪਹਿਲਾਂ ਉਹ ਲੀਕ ਹੋ ਜਾਂਦੀ ਹੈ। ਤੁਸੀਂ ਇਹਦੇ ਸਾਰੀ ਗੱਲਾਂ ਨੂੰ ਸਮਝਣਾ। ਲੀਕ ਹੋਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਮੈਂ CBI ਦੀ ਜਾਂਚ ਕਰਾ ਰਿਹਾ। ਅੱਛਾ, CBI ਦੀ ਜਾਂਚ ਕਰਾ ਰਹੇ ਹੋ ਅਤੇ ਉਸ ਤੋਂ ਬਾਅਦ ਕਈ ਆਲਾ ਅਧਿਕਾਰੀਆਂ ਦੇ ਨਾਮ ਆਉਂਦੇ ਹਨ, ਕਈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹਨਾਂ ਦੇ ਨਾਂ ਆਉਂਦੇ ਹਨ। ਉਸ ਤੋਂ ਬਾਅਦ ਗੱਲ ਇੱਥੇ ਇਹ ਬਣਦੀ ਹੈ, ਤਸਵੀਰ ਇਹ ਨਜ਼ਰ ਆਉਂਦੀ ਹੈ ਕਿ ਕੀ ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਖੁਦ ਆਪ ਹੀ ਜਸਟਿਸ ਰਣਜੀਤ ਸਿੰਘ ਕਮਿਸ਼ਨ 'ਤੇ ਭਰੋਸਾ ਨਹੀਂ ਹੈਗਾ ਔਰ ਉਹ CBI ਤੋਂ ਹਟਾ ਕੇ ਹੁਣ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈ ਉਹ ਜਾਂਚ ਕਰੇਗੀ, ਕਿ ਖੁਦ ਕੈਪਟਨ ਅਮਰਿੰਦਰ ਸਿੰਘ ਚਾਹੁੰਦੇ ਹਨ ਕਿ ਵਾਕਈ ਹੀ ਜਿਹੜੇ ਕਲਪਰੇਟਸ ਨੇ, ਜਿਹੜੇ ਇਸ ਦੇ ਪਿੱਛੇ ਉਹ ਲੋਕ ਨੇ ਜਿਨ੍ਹਾਂ ਨੇ ਵਾਕਈ ਹੀ ਬੇਅਦਬੀ ਕਰਵਾਈ ਹੈ, ਆਖਿਰਕਾਰ ਉਹ ਕੌਣ ਨੇ ਜਿਹੜੇ ਨਾਂ ਆ ਰਹੇ ਨੇ, ਕਿ ਖੁਦ ਕੈਪਟਨ ਅਮਰਿੰਦਰ ਸਿੰਘ ਇਹਨੂੰ ਜਨਤਕ ਨਹੀਂ ਕਰਾਉਣਾ ਚਾਹੁੰਦੇ ਜਾਂ ਫਿਰ ਕਰਾਉਣਾ ਚਾਹੁੰਦੇ ਹਨ, ਤਾਂ ਕੀ ਕੁਝ ਉਹ ਸੋਚ ਰਹੇ ਹਨ ਜੋ ਅੱਜ ਤਸਵੀਰ ਇੱਕ ਨਵੀਂ ਵੇਖਣ ਨੂੰ ਮਿਲੀ ਹੈ ਇਜਲਾਸ ਦੇ ਵਿੱਚ ਜਦ ਇਹ ਮਤਾ ਪਾਸ ਕੀਤਾ ਗਿਆ। ਨਵੀਨ ਜੀ ਦੇਖੋ, ਇਹ ਹੋਇਆ ਕਿ CBI ਤੋਂ ਲੈ ਕੇ ਪੰਜਾਬ ਪੁਲਿਸ ਤੋਂ ਕਰਾਈ ਜਾ ਰਹੀ। ਦੂਸਰੀ ਚੀਜ਼ ਹੈ ਕਿ ਕਿਆ ਅਮਰਿੰਦਰ ਸਿੰਘ ਖੁਦ ਉਸ ਜਿਹੜੀ ਕਮਿਸ਼ਨ ਬਿਠਾਈ ਸੀ, ਰਿਟਾਇਰਡ ਜਸਟਿਸ ਰਣਜੀਤ ਸਿੰਘ ਕਮਿਸ਼ਨ, ਉਹਦੀ ਓਥੈਂਟੀਸਿਟੀ ਨੂੰ ਚੈਲੰਜ ਕਰ ਰਹੇ ਨੇ, ਜਾਂ ਉਹਨਾਂ ਨੂੰ ਉਹਦੀ ਰਿਪੋਰਟ 'ਤੇ ਭਰੋਸਾ ਨਹੀਂ ਹੈ, ਜਾਂ ਉਹਨਾਂ ਨੂੰ ਲੱਗ ਰਿਹਾ ਕਿ ਰਿਪੋਰਟ ਐਸੀ ਆ ਗਈ ਹੈ ਕਿ ਇਟ ਇਜ਼ ਗੋਇੰਗ ਟੂ ਕ੍ਰੀਏਟ ਲੋਟ ਆਫ ਪੋਲੀਟੀਕਲ ਟਰਬਲ ਫੋਰ ਮੀ, ਤੋ ਹੀ ਇਜ਼ ਨਾਓ ਹੀ ਇਜ਼ ਟਰਾਇੰਗ ਵਟ ਆਈ ਫੀਲ ਹੀ ਇਜ਼ ਟਰਾਇੰਗ ਟੂ ਡਿਲੇ, ਹੀ ਇਜ਼ ਟਰਾਇੰਗ ਟੂ ਡਿਲੇ ਦ ਡਿਸੀਜ਼ਨਸ। ਹੁਣ ਅਗਰ ਰਣਜੀਤ ਸਿੰਘ ਕਮਿਸ਼ਨ ਨੂੰ ਤੁਸੀਂ ਫਿਰ ਬਿਠਾਇਆ ਕਿਉਂ, ਮਤਲਬ ਦੇ ਹੈਵ ਵੇਸਟਿਡ ਲੋਟ ਆਫ ਟਾਈਮ, ਦੇ ਹੈਵ ਕ੍ਰੀਏਟਡ ਅ ਗੁੱਡ ਰਿਪੋਰਟ ਔਨ ਦੈਟ, ਨਾਓ ਯੂ ਆਰ ਡਿਨਾਇੰਗ ਦੈਟ ਰਿਪੋਰਟ ਐਂਡ ਨਾਓ ਯੂ ਆਰ ਸੇਇੰਗ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆਫ ਪੰਜਾਬ ਪੁਲਿਸ ਵਿਲ ਇਨਵੈਸਟੀਗੇਟ ਦ ਕੇਸ। ਤੁਸੀਂ ਸਾਰਾ ਮਤਲਬ ਸਕੁਏਅਰ 1 ਤੋਂ ਫਿਰ ਵਾਪਸ ਸਾਰੀ ਗੱਡੀ ਸ਼ੁਰੂ ਤੋਂ ਚੱਲੇਗੀ। ਹੁਣ ਜਿਹੜੀ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਹੈ, ਆਈ ਵਾਂਟ ਟੂ ਆਸਕ ਪੰਜਾਬ ਗਵਰਨਮੈਂਟ ਕਿ ਉਹਨਾਂ ਦੀ ਓਥੈਂਟੀਸਿਟੀ ਕੀ ਹੈ ਉਸ ਰਿਪੋਰਟ ਦੀ। ਹੁਣ ਉਹ ਰਿਪੋਰਟ ਲੀਕ ਹੋ ਗਈ, ਜਨਤਕ ਹੋ ਗਈ, ਕੋਈ ਗੱਲ ਨਹੀਂ, ਜਿੱਦਾਂ ਦਰਸ਼ਕ ਨੇ ਕਿਹਾ ਉਹਦੇ ਕੰਟੈਂਟ 'ਤੇ ਚੇਂਜ ਨਹੀਂ ਹੋਏ। ਅਗਰ ਉਸ ਰਿਪੋਰਟ ਵਿੱਚ ਤੁਹਾਡਾ ਨਾਮ ਹੈ ਜਾਂ ਮੇਰਾ ਨਾਮ ਹੈ ਤਾਂ ਉਹ ਤੇ ਉਹ ਕਲਪਿਟ 'ਤੇ ਸੀ ਰਹੇ ਨਾ, ਅਤੇ ਉਹ ਕਲਪਿਟ 'ਤੇ ਚੇਂਜ ਨਹੀਂ ਹੋ ਗਏ, ਰਿਪੋਰਟ ਦਾ ਕੋਈ ਕੰਟੈਂਟ ਚੇਂਜ ਨਹੀਂ ਹੋ ਗਿਆ, ਰਿਪੋਰਟ ਜਨਤਕ ਹੋ ਗਈ, ਕੋਈ ਗੱਲ ਨਹੀਂ, ਬਟ ਉਹ ਹਾਲੇ ਵੀ ਇੰਪਲੀਮੈਂਟ 'ਤੇ ਕੀਤੀ ਜਾ ਸਕਦੀ ਹੈ। ਬਟ ਵਾਈ ਇਜ਼ ਹੀ ਡਿਲੇਇੰਗ ਇਟ? ਕਰੈਕਟ, ਹੁਣ ਲੱਗਦਾ ਮਨਸ਼ਾ ਸਮਝ ਆ ਰਹੀ ਚਾਹੋ, ਪੋਲੀਟੀਕਲ ਕਲਿੱਕੀ ਹੈ ਕਿ ਮੈਂ ਲੈਫਟ ਜਾਵਾਂਗੇ ਰਾਈਟ, ਇਫ ਆਈ ਰਾਈਟ ਗੋ ਤਾਂ ਡਿਸਟਰਬਲ ਵਿਲ ਕਮ, ਲੈਫਟ ਗਿਆ ਤਾਂ ਆਈ ਵਿਲ ਡਿਸਟਰਬਲ, ਸੋ ਲੈਟਸ ਬਾਈ ਆਊਟ ਮੋਰ ਟਾਈਮ, ਲੈਟਸ ਬਾਈ ਆਊਟ ਸਮ ਹੋਰ ਖਿੱਚੋ ਇਹਨੂੰ ਮੁੱਦੇ ਨੂੰ, ਇਹਨੂੰ 2-3 ਮਹੀਨੇ ਹੋਰ ਲਟਕਾਓ ਤਦ ਤੱਕ ਕੁਝ ਹੋਰ ਆ ਜਾਏਗਾ। ਦਿਸ ਇਜ਼ ਦੀ ਪੋਲੀਟੀਕਲ ਇਹਨਾਂ ਦੀ ਸੋ ਹੈ। ਆਈ ਹੈਵ ਕਾਲਰਸ ਔਨ ਦ ਲਾਈਨ, ਲੈਟਸ ਸੀ ਵਾਟ ਦੇ ਵਾਂਟ ਟੂ ਸੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਸ਼ਰਮਾ ਜੀ। ਜੀ ਹਾਂਜੀ ਹਾਂਜੀ, ਤੁਸੀਂ ਔਨ ਏਅਰ ਆਪਣੀ ਗੱਲ ਰੱਖ ਸਕਦੇ ਹੋ। ਗੱਲ ਇਹ ਰੱਖਣੀ ਸੀ ਨਾ ਜੀ, ਸਾਡੇ ਤੋਂ ਕਿੰਨੇ ਮੁੱਦੇ ਹੈਗੇ, ਕੋਈ ਬਰਗਾੜੀ ਦਾ ਮੁੱਦਾ ਜੀ, ਅਸੀਂ ਕਹਿੰਦੇ ਬਰਗਾੜੀ ਹੋਇਆ, ਰਣਜੀਤ ਸਿੰਘ ਦੀ ਰਿਪੋਰਟ ਆਈ ਆ, ਉਹ ਫੇਕ ਰਿਪੋਰਟ ਹੈਗੀ ਆ ਕਿ ਨਹੀਂ ਹੈਗੀ ਜੀ। ਹਾਂਜੀ, ਤੁਸੀਂ ਇਹ ਦੇਖੋ ਕਿ ਹੁਣ ਜਿਹੜਾ ਮਨਜੀਤ ਸਿੰਘ 'ਤੇ ਅਟੈਕ ਹੋਇਆ ਅਕਾਲੀ ਦਲ 'ਤੇ ਜੀ, ਉਹਦੇ ਬਾਰੇ ਤੁਹਾਡੇ ਪ੍ਰੋਗਰਾਮ 'ਚ ਕੋਈ ਡਿਸਕਸ਼ਨ ਨਹੀਂ ਹੋਈ, ਇਹ ਕਿਉਂ ਅਟੈਕ ਹੋਇਆ, ਕਦ ਲਈ ਅਟੈਕ ਹੋਇਆ ਜੀ? ਅਸੀਂ ਤੁਸੀਂ ਮੈਨੂੰ ਲੱਗਦਾ ਕਿ ਤੁਸੀਂ ਨਾ ਪ੍ਰੋਗਰਾਮ ਵੇਖੇ ਨਹੀਂ ਸਾਡੇ, ਅਸੀਂ ਇਸ ਮੁਤਲਕ ਇੱਕ ਪੂਰਾ ਡਿਬੇਟ ਕਰ ਚੁੱਕੇ ਹਾਂ, ਵਿਚਾਰ ਵਟਾਂਦਰਾ ਕਰ ਚੁੱਕੇ ਹਾਂ, ਔਰ ਸਪੈਸ਼ਲੀ ਅਸੀਂ ਪ੍ਰੋਗਰਾਮ ਜਿਹੜਾ ਉਹ ਰੱਖ ਚੁੱਕੇ ਹਾਂ। ਮੈਂ ਚਾਹੁੰਦਾ ਕਿ ਤੁਸੀਂ ਰੋਜ਼ਾਨਾ ਮੁੱਦਾ ਵੇਖਿਆ ਕਰੋ ਤਾਂ ਤੁਹਾਨੂੰ ਸਾਨੂੰ ਪਤਾ ਚੱਲ ਜਾਏਗਾ ਕਿਹੜੇ ਕਿਹੜੇ ਟੋਪਿਕਸ ਉੱਤੇ ਅਸੀਂ ਗੱਲ ਕਰ ਰਹੇ ਹਾਂ। ਮੇਰੇ ਨਾਲ ਹੋਰ ਵੀ ਕਾਲਰਸ ਨੇ, ਉਹਨਾਂ ਦੀ ਗੱਲ ਵੀ ਅਸੀਂ ਸਮਝ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਆਲੂਵਾਲੀਆ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ ਜੀ, ਮੈਂ ਛੇਤੀ ਗੱਲ ਨਿਬੇੜ ਰਿਹਾ। ਇਹ ਜਿਹੜੀ ਹੈ ਨਾ ਕੈਪਟਨ ਸਰਕਾਰ ਦੀ ਇਸ ਟਾਈਮ ਪੋਲੀਟਿਕਸ ਆਈ ਜੀ, ਇਹ ਜਿਹੜਾ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਹੈ ਇਹਨੂੰ ਲਮਕਾਇਆ ਜਾ ਰਿਹਾ। ਮੇਨ ਗੱਲ ਇਹ ਆ ਕਿ ਸੈਸ਼ਨ ਦੇ ਵਿੱਚ ਜਿਹੜੇ ਮੇਨ ਮੁੱਦੇ ਸੀਗੇ ਉਹ ਤੋਂ ਲੋਕਾਂ ਦਾ ਧਿਆਨ ਭਟਕਾਉਣਾ ਜੀ ਜੀ ਜੀ, ਤੇ ਆਪਾਂ 2 ਦਿਨ ਤੋਂ ਐਨਾਲਿਸਿਸ ਕਰ ਰਹੇ ਹਾਂ ਇਸ ਗੱਲ ਨੂੰ ਜੀ। ਹਾਂਜੀ, ਸਾਡੇ ਕੋਲ ਬੇਰੁਜ਼ਗਾਰੀ ਦਾ ਮੁੱਦਾ ਆ, ਸਾਡੇ ਕੋਲ ਕਿਸਾਨੀ ਦਾ ਮੁੱਦਾ ਆ, ਸਾਡੇ ਕੋਲ ਨਸ਼ਿਆਂ ਦਾ ਮੁੱਦਾ ਆ ਜੀ, ਤੇ ਤੁਸੀਂ ਦੇਖੋ ਸਦਨ ਦੇ ਵਿੱਚ ਇਹ ਮੇਨ ਮੁੱਦੇ ਕਿੱਥੇ ਗਏ, ਉਹ ਹੈ ਹੀ ਨਹੀਂ। ਸਿਰਫ ਠੀਕ ਆ, ਸਾਡੇ ਪੇ ਦੀ ਬੇਅਦਬੀ ਹੋਈ ਆ, ਸਾਨੂੰ ਬਹੁਤ ਦੁੱਖ ਆ ਜੀ, ਠੀਕ ਆ। ਜੇ ਕਿਸੇ ਸਰਕਾਰ ਕੋਲ ਉਹਦੇ ਪ੍ਰੂਫ ਆ, ਉਹ ਸਿੱਧਾ ਉਹ ਮੁਲਜ਼ਮ ਜੇਲ੍ਹ ਦੇ ਅੰਦਰ ਜਾ ਸਕਦੇ ਆ, ਉਹਨੂੰ ਸਦਨ ਦੇ ਵਿੱਚ ਕੁਛ ਬਿੱਲ ਪਾਸ ਕਰਨ ਦੀ ਲੋੜ ਨਹੀਂ ਜੀ। ਇਹ ਸਾਰਾ ਜੋ ਹੈਗਾ ਇਹ ਇਹਨਾਂ ਦਾ ਡਰਾਮਾ ਆ। ਦੇਖੋ ਪਹਿਲਾਂ ਉਹਨੇ CBI ਨੂੰ ਜਾਂਚ ਦੇ ਦਿੱਤੀ, ਹੁਣ ਕਹਿੰਦੇ ਪੁਲਿਸ ਨੂੰ ਦਿਓਗੇ, ਤੁਸੀਂ ਆਪ ਸਮਝ ਲਓ ਇਹ ਸਾਰਾ ਕੁਛ ਡਰਾਮਾ ਚੱਲ ਰਿਹਾ ਜੀ।
ਭੋਲੀ ਵਾਲੀ ਜਨਤਾ ਨੂੰ ਬੇਵਕੂਫ ਬਣਾਉਂਦੇ ਆ ਸਿਆਸਤਦਾਨ, ਹੋਰ ਕੁਛ ਨਹੀਂ ਹੈਗਾ ਜੀ। ਮਿਹਰਬਾਨੀ ਜੀ, ਮਿਹਰਬਾਨੀ ਮਿਹਰਬਾਨੀ। ਹੋਰ ਵੀ ਕਾਲਰਸ ਨੇ, ਉਹਨਾਂ ਦੀ ਵੀ ਗੱਲ ਸਮਝ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਲੰਡਨ ਤੋਂ ਬੋਲ ਰਿਹਾ, ਮਾਫ ਕਰਨਾ, ਮੈਂ ਦੋ ਤਿੰਨ ਪੁਆਇੰਟ ਬਣਾਉਣੇ ਆ ਜੀ। ਜੀ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਪੁਲਿਸ ਦਾ ਕੋਈ ਇਨਵੈਸਟੀਗੇਸ਼ਨ ਦਾ ਸਿਸਟਮ ਹੁੰਦਾ ਜੀ, ਇੱਕ ਹੁੰਦੀ ਹੈ ਕੌਨਫੀਡੈਂਸ਼ੀਅਲ ਫਾਈਲ, ਇੱਕ ਹੁੰਦੀ ਹੈ ਟਫ ਕੌਨਫੀਡੈਂਸ਼ੀਅਲ ਫਾਈਲ ਜੀ। ਫਾਰ ਐਗਜ਼ਾਮਪਲ, ਮੈਂ ਛੋਟਾ ਸਿਪਾਹੀ ਹੈ ਤੇ ਮੈਨੂੰ ਅਸਾਈਨਮੈਂਟ ਦੇ ਦਿੱਤੀ ਵੀ ਤੂੰ ਆਹ ਚੀਜ਼ ਇਨਵੈਸਟੀਗੇਟ ਕਰਨੀ ਹੈ ਜੀ, ਕਿਉਂਕਿ ਆਈ ਐਮ ਏ ਹਿਊਮਨ ਬੀਇੰਗ, ਆਈ ਕੈਨ ਬੀ ਚੇਂਜ ਮਾਈ ਮਾਈਂਡ, ਆਈ ਕੈਨ ਬੀ ਬ੍ਰਾਈਬਡ, ਵਟ ਐਵਰ ਇਟਸ ਹੈਪਨਿੰਗ ਇਨ ਪੰਜਾਬ, ਤੁਹਾਨੂੰ ਪਤਾ ਹੀ ਹੈ ਜੀ। ਪਰ ਮੇਰੇ ਪਿੱਛੇ ਇੱਕ ਹੋਰ ਲਾਉਂਦੇ ਆ ਉਹ ਜੀ, ਸੋ ਦੈਟ ਆਈ ਡੂ ਨਾਟ, ਜਿਹੜੀ ਮੇਰੀ ਏਮ ਹੈ, ਜਿਹੜਾ ਮੇਰਾ ਓਬਜੈਕਟ, ਆਈ ਮੀਨ ਮੇਰਾ ਏਮ ਹੈ, ਉਹ ਤੋਂ ਉੱਧਰ ਨਾ ਹੋਵਾਂ। ਇਸ ਵਾਸਤੇ ਇਹ ਇਨਵੈਸਟੀਗੇਸ਼ਨ ਟੀਮ ਹੈ, ਇੱਕ ਇੱਕ ਦੂਜੇ ਦੇ ਪੈਸੇ ਪਾਉਣ ਦੇ ਚੇਨ ਰਿਐਕਸ਼ਨ, ਯੂ ਕਾਂਟ ਟੈਲ ਅ ਲਾਈ ਐਵਰੀ ਟਾਈਮ ਜੀ, ਦੈਟਸ ਨੰਬਰ 1 ਜੀ। ਦੂਜੀ ਗੱਲ, ਸਾਰਿਆਂ ਨੂੰ ਚੰਗੀ ਗੱਲ, ਆਈ ਫੀਲ ਵਟ ਹੈਜ਼ ਹੈਪਨ ਜੀ, ਜਿਵੇਂ ਕਿ ਕੈਪਟਨ ਸਾਹਿਬ ਆਪਾਂ ਸਾਰੇ ਹੀ ਕਹਿੰਦੇ ਆ, ਦੇ ਆਲ ਪੋਲੀਟੀਸ਼ੀਅਨ ਇੱਕ ਦੂਜੇ ਦੇ ਯਾਰ ਦੋਸਤ ਹੈ, ਵਟ ਨਾਟ ਜੀ। ਕੈਪਟਨ ਸਾਹਿਬ ਵਿਦ ਮੀਡੀਆ ਦੀ ਕਵਰੇਜ ਆ, ਵਟ ਐਵਰ, ਉਸ ਨੂੰ ਦੂਜੇ ਜਿਹੜੇ ਸਾਥੀ ਹੈ ਉਹਨਾਂ ਨੇ ਮਰੋੜ ਤਰੋੜ ਕੇ ਮਜ਼ਬੂਰ ਕਰਤਾ, ਹੀ ਹੈਡ ਨੋ ਚਾਂਸ ਬਟ ਟੂ ਵਿਦਡਰਾ, ਉਹ ਸਾਰੇ ਦੀ ਸਾਰੀ ਜੀ ਜਿਹੜੀ ਇਸ਼ੂ ਹੁਣ ਐਸ ਆਰ ਟੀ ਬਣਾਉਣੀ ਹੈ ਜੀ। ਸੋ ਆਈ ਫੀਲ ਜਿਹੜਾ ਉਹਨਾਂ ਦਾ ਮਿਨਿਸਟਰ ਆਫ ਜਿਵੇਂ ਹੋਮ ਅਫੇਅਰ ਹੈ ਤੇ ਜਾਂ ਕੋਈ ਵੀ ਪੁਲਿਸ ਵਾਲਾ, ਉਹ ਜਿਹੜਾ ਜ਼ਿੰਮੇਵਾਰ ਬੰਦਾ ਹੋਊ, ਉਹ ਆਈ ਡੋਂਟ ਥਿੰਕ ਕੈਪਟਨ ਸਾਹਿਬ ਵਿਲ, ਆਈ ਡੋਂਟ ਈਵਨ ਨੋ ਇਫ ਹੀ ਇਜ਼ ਦਿ ਵਨ, ਸਾਰਾ ਕੁਛ ਲਾਅ ਐਂਡ ਆਰਡਰ ਇਹ ਵਾਸਤੇ ਹੈ, ਜਿਹੜਾ ਉਹ ਰਿਸਪੋਂਸੀਬਲ ਹੋਊਗਾ ਤੁਹਾਡਾ ਮਿਨਿਸਟਰ, ਹੀ ਸ਼ੁਡ ਡੂ ਦੈਟ, ਐਂਡ ਉਹ ਕਿੰਨਾ ਕੋਨਸ ਹੈ ਉਹਦੇ 'ਤੇ ਡਿਪੈਂਡ ਹੈ। ਦੂਜੀ ਗੱਲ ਇਹ ਹੈ ਵੀ ਜਿਹੜੀ ਇਹ ਇੱਕ ਗੱਲ ਜ਼ਰੂਰ ਹੈ ਵੀ ਮੈਂ ਮੰਨਦਾ ਵੀ ਆਪਾਂ ਕਹਿੰਦੇ ਹਾਂ ਡਿਸਮਿਸ ਹੋ ਜੂ, ਇਹ ਹੋਜੂ, ਵੋ ਹੋਜੂ, ਪਰ ਜੇ ਇੱਕ ਯੂ ਲੁੱਕ ਲੋਜੀਕਲੀ, ਜੋ ਕੋਈ ਵੀ ਬੰਦਾ ਜਿਹੜਾ ਹੈੱਡ ਹੈ ਸਾਰਿਆਂ ਦਾ, ਉਹ ਆਪਦੇ ਨੌਕਰ ਨੂੰ ਕਹਿੰਦੇ ਤੂੰ ਖੂਹ ਛਾਲ ਮਾਰੋ, ਮਾਰਨੀ ਪੈਂਦੀ ਹੈ ਉਹਨੂੰ। ਸੋ ਸਿਮੀਲਰਲੀ ਪੁਲਿਸ ਵਾਲੇ ਗਿਲਟੀ ਵਿਦ ਇਨ ਰੀਜ਼ਨ, ਬਟ ਦੇ ਆਰ ਅੰਡਰ ਪ੍ਰੈਸ਼ਰ, ਬਿਕੋਜ਼ ਉੱਥੇ ਦਾ ਸਿਸਟਮ ਹੀ ਇਦਾਂ ਦਾ, ਨਹੀਂ ਤੈਨੂੰ ਐਂ ਬਦਲਾ ਦੇਵਾਂਗੇ, ਐਂ ਕਰਾਂਗੇ, so they were under pressure, whatever to do, whatever they were told to do, correct, finally it goes to the top of the head ji, jinne order ditta hai, mainu nahi pata badal sahab ne ditta ya chote badal sahab ne ditta hai, parmatma janda hai ji, but I think something will come out of it. Ek gal jure bhai, media wale jide thode ji, at least thode ji badli jande naal naal, ke samay badal rahe hai, I hope it will come true. Correct, correct. Even we are seeking this same, that something should come out and we can give more and more facts on this particular issue. Thank you very much. Thank you very much. ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਕਾਲਰਸ ਕਾਫੀ ਸਾਰੇ ਇਸ ਟਾਈਮ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਮੈਂ ਵੇਖ ਪਾ ਰਿਹਾ ਕਿ ਤੁਸੀਂ ਕਾਲ ਕਰ ਰਹੇ ਹੋ, ਮੈਂ ਦਰਖਾਸਤ ਕਰਾਂਗਾ ਆਪਣੇ ਫੋਨ ਕਾਲ ਨੂੰ ਨਾ ਕੱਟਿਓ, ਮੈਂ ਕਿਊ ਦੇ ਵਿੱਚ ਪਾ ਰਿਹਾ, ਕਿਊ ਤੋਂ ਬਾਅਦ ਜਦ ਮੈਂ ਆਵਾਂਗਾ ਬ੍ਰੇਕ ਤੋਂ ਬਾਅਦ, ਤਾਂ ਤੁਹਾਡੇ ਫੋਨ ਕਾਲ ਸੁਣ ਲਊਂਗਾ ਔਰ ਜਾਣਾਂਗਾ ਤੁਹਾਡੇ ਪ੍ਰਤੀਕਰਮ ਇਸ ਬ੍ਰੇਕ ਤੋਂ ਬਾਅਦ।